ਉਹ ਕਹਿੰਦੀ ਹੈ ਕਿ ਤੂੰ ਵਿਆਹਿਆ ਹੋਇਆ ਸੀ ਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਤੇ ਉਹ ਬੋਲਦਾ ਕਹਿੰਦਾ ਜੇ ਤੈਨੂੰ ਪਤਾ ਲੱਗ ਜਾਂਦਾ ਮੈਂ ਵਿਆਹਿਆ ਹੋਇਆ ਆ ਤੂੰ ਕਦੇ ਵੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਨਹੀਂ ਆਉਣਾ ਸੀ ਗੰਦੀ ਅਬਿਊਸਿਵ ਲੈਂਗੁਏਜ ਯੂਜ਼ ਕਰਦੇ ਆ ਗਸ਼ਤੀ ਬੋਲਿਆ ਜਾ ਰਿਹਾ ਉਹਨਾਂ ਨੂੰ ਸੋ ਉਹਦੇ ਮੰਮੀ ਨਾਲ ਵੀ ਮੇਰੀ ਗੱਲ ਹੋਈ ਉਹਦੀ ਮੰਮਾ ਨੇ ਵੀ ਦੱਸਿਆ ਕਿ ਕਿੱਦਾਂ ਇਹ ਕੁੜੀ ਉਹਦੇ ਨਾਲ ਗੱਲ ਕਰਦੀ ਸੀ ਅਰਸ਼ ਬੈਨੀਪਾਲ ਨੇ ਉਹਦੀ ਮੰਮੀ ਨੂੰ ਵੀ ਕਿਹਾ ਸੀਗਾ ਕਿ ਮੈਨੂੰ ਤੁਹਾਡੀ ਕੁੜੀ ਦਾ ਰਿਸ਼ਤਾ ਚਾਹੀਦਾ ਆ ਪਹਿਲਾਂ ਤਾਂ ਤੁਹਾਡਾ ਵਿਰਸਾ ਟੀਵੀ ਚੈਨਲ ਵਿੱਚ ਬਹੁਤ ਬਹੁਤ ਸਵਾਗਤ ਹੈ ਜੀ ਮੈਂ ਤੁਹਾਡਾ ਹੋਸਟ ਅਤੇ ਦੋਸਤ ਜੌਲ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ 'ਤੇ ਅਰਸ਼ ਬੈਨੀਪਾਲ ਨੂੰ ਲੈ ਕੇ ਮੁੱਦਾ ਕਾਫੀ ਜ਼ਿਆਦਾ ਗਰਮ ਹੋ ਰਿਹਾ ਜਿੱਥੇ ਕਿ ਅਰਸ਼ ਬੈਨੀਪਾਲ ਦੇ ਕੁੜੀ ਦੇ ਕੋਲੋਂ $20,000 ਠੱਗੀ ਤੇ ਕੁੜੀ ਨੂੰ ਪ੍ਰੈਗਨੈਂਟ ਕਰਨ ਦੇ ਇਲਜ਼ਾਮ ਲੱਗੇ ਸੀ ਤੇ ਉੱਤੇ ਇਸ ਕੇਸ ਨੂੰ ਲੈ ਕੇ ਪੂਰੀ ਕਹਾਣੀ ਨੂੰ ਦੱਸਿਆ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਨੇ ਉਹਨਾਂ ਨੇ ਇਸ ਕੇਸ ਬਾਰੇ ਕੀ ਕਿਹਾ ਆਓ ਇੱਕ ਝਲਕ ਮਾਰਦੇ ਹਾਂ ਵੀਡੀਓ ਦੇ ਵੱਲ ਸਤਿ ਸ਼੍ਰੀ ਅਕਾਲ ਜੀ ਮੈਂ ਐਡਵੋਕੇਟ ਸਿਮਰਨਜੀਤ ਕੌਰ ਗਿੱਲ ਅਤੇ ਮੈਂ ਤੁਹਾਡੇ ਨਾਲ ਜਿਹੜਾ ਅੱਜ ਕੇਸ ਡਿਸਕਸ ਕਰਨਾ ਮੈਂ ਪਹਿਲਾਂ ਇਸ ਕੇਸ ਦੇ ਉੱਤੇ ਲਾਈਵ ਨਹੀਂ ਆਉਣਾ ਚਾਹੁੰਦੀ ਸੀ ਮੈਂ 2 ਦਿਨ ਤੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹਾਂ ਕੇਸ ਹੈਗਾ ਆ ਸਿੰਗਰ ਆ ਜਿਹੜਾ ਅਰਸ਼ ਬੈਨੀਪਾਲ ਉਹਦਾ ਅਤੇ ਉਹਦੇ ਵੱਲੋਂ ਇੱਕ ਕੁੜੀ ਨਾਲ ਕੀਤੀ ਗਈ ਜਿਹੜੀ ਧੋਖਾਧੜੀ ਆ ਉਹਦੇ ਨਾਲ ਰਿਲੇਟਡ ਸੋ ਪਹਿਲਾਂ ਮੈਂ ਪੂਰੇ ਕੇਸ ਨੂੰ ਅਨਾਲਿਸਿਸ ਕੀਤਾ ਕਿਉਂਕਿ ਅਕਸਰ ਹੀ ਜੋ ਆਪਣਾ ਪਰਸੈਪਸ਼ਨ ਵੀ ਆ ਕਿ ਕਈ ਵਾਰ ਕੁੜੀਆਂ ਆਪਣੇ ਆਪ ਹੀ ਪਹਿਲਾਂ ਬਹੁਤ ਗਲਤ ਹੁੰਦੀਆਂ ਨੇ ਅਤੇ ਫਿਰ ਉਹ ਇੱਦਾਂ ਦੇ ਇਲਜ਼ਾਮ ਲਾਉਂਦੀਆਂ ਨੇ ਸੋ ਉਸ ਕਰਕੇ ਮੈਂ ਪਹਿਲਾਂ ਇਸ ਕੇਸ ਨੂੰ ਪੂਰੀ ਤਰ੍ਹਾਂ ਅਨਾਲਿਸਿਸ ਕੀਤਾ ਕੱਲ੍ਹ ਪੂਰਾ ਦਿਨ ਕਿਉਂਕਿ ਇਹ ਇੱਕ ਕੁੜੀ ਦੀ ਕੰਪਲੇਂਟ ਆ ਜਿਹੜੀ ਉਹ NRI ਸੈੱਲ ਹੈਗਾ ਆ ਜਿਹੜਾ ਉੱਥੇ ਆ ਚੁੱਕੀ ਆ ਪਹੁੰਚ ਚੁੱਕੀ ਆ ਮੇਰੇ ਕੋਲ ਵੀ ਹੈ ਅਤੇ ਸਾਰਿਆਂ ਨੂੰ ਜਿਵੇਂ ਪਤਾ ਹੀ ਹੈ ਕਿ ਵਿਸ਼ੰਬਰ ਦਾਸ ਹੈਗੇ ਨੇ UK ਤੋਂ ਸ਼ੀ ਇਜ਼ ਮੈਜਿਸਟਰੇਟ ਐਂਡ ਮਾਡਲ ਆਲਸੋ ਉਹ ਇਸ ਕੇਸ ਨੂੰ ਮਤਲਬ ਉਹ ਕੌਰ ਮੂਵਮੈਂਟ ਦੇ ਥਰੂ ਉਹਦੇ ਵਿੱਚ ਕਨੈਕਟਡ ਹੋਏ ਸੀ ਅਤੇ ਕੌਰ ਮੂਵਮੈਂਟ ਵਾਲੇ ਹੁਣ ਅਸੀਂ ਸਾਰੇ ਜਾਣੇ ਉਹਨਾਂ ਨੇ ਰਲ ਕੇ ਜਦੋਂ ਮੈਨੂੰ ਕੰਟੈਕਟ ਕੀਤਾ ਸੀਗਾ ਪਰਸੋਂ ਅਤੇ ਫਿਰ ਮੈਂ ਦੇਖਿਆ ਸਾਰਾ ਕੁਛ ਮੈਨੂੰ ਹੁੰਦਾ ਹੈ ਕਿ ਪਹਿਲਾਂ ਮੈਂ ਚੀਜ਼ ਦੀ ਪੜਤਾਲ ਕਰਾਂ ਚੰਗੀ ਤਰ੍ਹਾਂ ਤਫਤੀਸ਼ ਕਰਾਂ ਉਦੋਂ ਬਾਅਦ ਵਿੱਚ ਮੈਂ ਕਿਸੇ ਵੀ ਨਤੀਜੇ 'ਤੇ ਪਹੁੰਚਦੀ ਹਾਂ ਕਿਉਂਕਿ ਅਕਸਰ ਹੀ ਤੁਹਾਨੂੰ ਪਤਾ ਹੀ ਆ ਕਿ ਕਈ ਵਾਰ ਜਿਹੜੇ ਹੈਗੇ ਆ ਰੋਂਗ ਕੇਸਿਸ ਵੀ ਆਪਣੇ ਕੋਲ ਆ ਜਾਂਦੇ ਆ ਸੋ ਅੱਜ ਸਪੈਸੀਫਿਕਲੀ ਟਾਈਮ ਕੱਢ ਕੇ ਮੈਂ ਪਹਿਲਾਂ ਹਾਲੇ ਲਾਈਵ ਵੀ ਨਹੀਂ ਆਉਣਾ ਸੀਗਾ ਪਰ ਮੈਨੂੰ ਮਜਬੂਰ ਕਰ ਦਿੱਤਾ ਗਿਆ ਹੁਣ ਆ ਕੇ ਲਾਈਵ ਆਉਣ ਨੂੰ ਕਿਉਂਕਿ ਮੈਂ ਕੱਲ੍ਹ ਵੀ ਜਦੋਂ ਮੇਰੀ ਅਰਸ਼ ਦੇ ਜਿਹੜੇ ਰਿਸ਼ਤੇਦਾਰ ਨੇ ਪਹਿਲਾਂ ਮੈਂ ਪੂਰੀ ਗੱਲ ਸੁਣਾਉਂਦੀ ਹਾਂ ਫਿਰ ਉਦੋਂ ਬਾਅਦ ਵਿੱਚ ਬਾਕੀ ਚੀਜ਼ਾਂ ਜਾਂਦੇ ਹਾਂ ਗੱਲ ਇੱਦਾਂ ਆ ਕਿ ਅਰਸ਼ ਬੈਨੀਪਾਲ ਦਾ ਪਹਿਲਾਂ ਚੰਡੀਗੜ੍ਹ ਦੇ ਵਿੱਚ ਕਿਸੇ ਕੁੜੀ ਦੇ ਨਾਲ ਲਿਵਿੰਗ ਦੇ ਵਿੱਚ ਰਹਿੰਦਾ ਸੀਗਾ ਚਲੋ ਉਹ ਕੁੜੀ ਅੱਗੇ ਨਹੀਂ ਆਉਣਾ ਚਾਹੁੰਦੀ ਅਤੇ ਉਹ ਕੁੜੀ ਨੇ ਖੁਦ ਵੀ ਥੋੜ੍ਹਾ ਜਿਹਾ ਬਹੁਤ ਅਰਸ਼ ਨੂੰ ਪਰੇਸ਼ਾਨ ਵੀ ਕਾਫੀ ਕੀਤਾ ਸੀਗਾ ਉਸ ਕੁੜੀ ਨੇ ਕਿਉਂਕਿ ਮੈਂਟਲੀ ਉਹ ਡਿਸਟਰਬ ਵੀ ਰਹਿੰਦਾ ਸੀ ਉਸ ਕੁੜੀ ਕਰਕੇ ਸੋ ਉਸ ਕੁੜੀ ਨਾਲ ਉਹਦਾ ਬ੍ਰੇਕਅਪ ਹੋ ਗਿਆ ਅਤੇ ਉਸ ਤੋਂ ਬਾਅਦ ਉਹਦਾ ਵਿਆਹ ਹੋਇਆ ਸੀਗਾ ਅਤੇ ਵਿਆਹ ਹੋਇਆ ਹੋਇਆ ਉਹਦਾ ਬੱਚਾ ਵੀ ਆ ਵਿਨੀਪੈਗ ਦੇ ਵਿੱਚ ਰਹਿੰਦੇ ਆ ਅਤੇ ਉਹਦੇ ਸਹੁਰੇ ਕਿੱਥੋਂ ਇਹ ਵੀ ਸਾਰੀ ਇਨਫੋਰਮੇਸ਼ਨ ਹੈਗੀ ਆ ਚਲੋ ਦੈਟ ਇਜ਼ ਨੋਟ ਇੰਪੋਰਟੈਂਟ ਹੈ ਨਾ ਅਤੇ ਇੰਪੋਰਟੈਂਟ ਕੀ ਚੀਜ਼ ਆ ਕਿ ਉਹ ਉਸ ਕੈਲੀਫੋਰਨੀਆ ਤੋਂ ਕੁੜੀ ਆ ਉਹਦੇ ਕੰਟੈਕਟ ਦੇ ਵਿੱਚ ਉਹ ਆਪਦੇ ਕਿਸੇ ਦੋਸਤ ਦੀ ਗਰਲਫ੍ਰੈਂਡ ਦੇ ਥਰੂ ਆਉਂਦਾ ਆ ਫੇਸ ਟਾਈਮ ਕਰਦੇ ਹੁੰਦੇ ਸੀਗੇ ਉੱਥੋਂ ਉਹ ਕੁੜੀ ਨਿਊਜ਼ੀਲੈਂਡ ਸੀਗੀ ਅਤੇ ਕੁੜੀ ਨੂੰ ਵੀ ਮੁੰਡਾ ਵਧੀਆ ਲੱਗਿਆ ਜਿਵੇਂ ਹੁੰਦਾ ਆ ਦੈਟ ਇਜ਼ ਨੈਚੁਰਲ ਇਸ ਚੀਜ਼ ਨੂੰ ਆਪਾਂ ਗਲਤ ਵੀ ਨਹੀਂ ਕਹਿੰਦੇ ਹੈਗੇ ਜੇ ਰਿਲੇਸ਼ਨ ਉੱਥੇ ਤੱਕ ਰਹੇ ਅਤੇ ਇਹਨੇ ਉਹਨੂੰ ਕਦੇ ਵੀ ਇਹ ਨਹੀਂ ਦੱਸਿਆ ਕਿ ਉਹ ਵਿਆਹਿਆ ਹੋਇਆ ਆ ਹਾਂ ਉਹਨੇ ਆਪਣੀ ਐਕਸ ਗਰਲਫ੍ਰੈਂਡ ਜਿਹੜੀ ਚੰਡੀਗੜ੍ਹ ਵਾਲੀ ਸੀ ਉਹਦੇ ਬਾਰੇ ਦੱਸਿਆ ਉਹਦੇ ਬਾਰੇ ਇਹ ਵੀ ਦੱਸਿਆ ਹੋਇਆ ਸੀ ਉਹਨੂੰ ਕਿ ਕੁੜੀ ਸਾਈਕੋ ਆ ਇਹਦੇ ਨਾਲ ਗੱਲ ਨਾ ਕਰੀ ਮਤਲਬ ਉਹਨੂੰ ਸ਼ਾਇਦ ਡਰ ਸੀਗਾ ਕਿਉਂਕਿ ਜਿਹੜੀ ਚੰਡੀਗੜ੍ਹ ਵਾਲੀ ਕੁੜੀ ਸੀਗੀ ਉਹਨੂੰ ਇਸ ਮੁੰਡੇ ਦੇ ਪਾਸਟ ਬਾਰੇ ਸਾਰਾ ਕੁਛ ਪਤਾ ਸੀ ਉਹਨੂੰ ਸ਼ਾਇਦ ਡਰ ਸੀਗਾ ਕਿ ਇਹ ਕੁੜੀ ਉਹਦੇ ਵਿਆਹ ਬਾਰੇ ਦੱਸ ਦੂਗੀ ਖੈਰ ਜਦੋਂ 1-2 ਸਾਲ ਬਾਅਦ ਮਿਲਦੇ ਫਿਰ ਇਹ ਜਿਹੜੀ ਕੈਲੀਫੋਰਨੀਆ ਵਾਲੀ ਕੁੜੀ ਉਹਨੂੰ ਚੰਡੀਗੜ੍ਹ ਵਾਲੀ ਕੁੜੀ ਤੋਂ ਹੀ ਪਤਾ ਲੱਗਦਾ ਆ ਕਿ ਅਰਸ਼ ਬੈਨੀਪਾਲ ਵਿਆਹਿਆ ਹੋਇਆ ਆ ਵਿਆਹਿਆ ਹੋਇਆ ਹੋ ਕੇ ਉਹ ਤੋਂ ਪਤਾ ਲੱਗਦਾ ਅਤੇ ਉਦੋਂ ਬਿਨਾਂ ਉਹ ਕੁੜੀ ਫਿਰ ਅਰਸ਼ ਨੂੰ ਦੁਬਾਰਾ ਫਿਰ ਮਿਲਦੀ ਅਰਸ਼ ਨੂੰ ਰੋਂਦੀ ਪੁੱਛਦੀ ਆ ਦੁਬਾਰਾ ਫਿਰ ਮਿਲਦੇ ਆ ਉਹ ਜਦੋਂ ਉਹ ਅਰਸ਼ ਬੈਨੀਪਾਲ ਦੇ ਮੁੰਡੇ ਦੀ ਅਤੇ ਉਹਦੀ ਟਿਕਟ ਵੀ ਕਰਵਾਉਂਦੀ ਆ ਉਹ ਮਿਲਦੇ ਆ ਉੱਥੇ ਅਰਸ਼ ਉੱਥੇ ਆ ਜਾਂਦਾ ਏਅਰਪੋਰਟ ਦੇ ਉੱਤੇ ਉਹਨੂੰ ਲੈਣ ਕਿ ਮੈਂ ਇਹਦੇ ਨਾਲ ਗੱਲ ਕਰਨਾ ਚਾਹੁੰਦਾ ਉਹਨੂੰ ਕਹਿੰਦਾ ਆ ਕਿ ਮੈਂ ਤੇਰੀ ਮੇਰਾ ਸਿਰਫ ਤੂੰ ਸਾਰੀ ਜ਼ਿੰਦਗੀ ਮੇਰੀ ਫਰੈਂਡ ਬਣ ਕੇ ਰਹਿ ਮੈਨੂੰ ਤੇਰੇ ਤੋਂ ਹੋਰ ਕੋਈ ਮਕਸਦ ਨਹੀਂ ਹੈਗਾ ਈਵਨ ਉਦੋਂ ਉਹ ਇਹ ਵੀ ਬੋਲਦਾ ਹੈ ਕਿ ਕੁੜੀ ਜੋ ਕਹਿੰਦੀ ਹੈ ਕਿ ਮੈਂ ਤੇਰੇ ਪੈਸੇ ਵੀ ਵਾਪਸ ਕਰ ਦੂੰਗਾ ਵੀ ਮੈਨੂੰ ਕੋਈ ਉਹ ਚੀਜ਼ ਨਹੀਂ ਬਟ ਆਈ ਵਾਂਟ ਕਿ ਤੂੰ ਮੇਰੇ ਹਮੇਸ਼ਾ ਟੱਚ ਦੇ ਵਿੱਚ ਰਵੇਂ ਵੀ ਤੂੰ ਆਪਣਾ ਵਿਆਹ ਕਰਾ ਲਾ ਮੈਂ ਤੇਰੀ ਲਾਈਫ ਵੀ ਨਹੀਂ ਖਰਾਬ ਕਰਨਾ ਚਲੋ ਇੱਕ ਵਧੀਆ ਇਨਸਾਨ ਵਾਂਗੂ ਉਹਨੇ ਚਲੋ ਉਹ ਗੱਲ ਕੀਤੀ ਉਹ ਕਹਿੰਦੀ ਹੈ ਕਿ ਤੂੰ ਵਿਆਹਿਆ ਹੋਇਆ ਸੀ ਅਤੇ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਅਤੇ ਉਹ ਬੋਲਦਾ ਕਹਿੰਦਾ ਜੇ ਤੈਨੂੰ ਪਤਾ ਲੱਗ ਜਾਂਦਾ ਮੈਂ ਵਿਆਹਿਆ ਹੋਇਆ ਆ ਤੂੰ ਕਦੇ ਵੀ ਮੇਰੇ ਨਾਲ ਰਿਲੇਸ਼ਨਸ਼ਿਪ 'ਚ ਨਹੀਂ ਆਉਣਾ ਸੀ ਮੈਨੂੰ ਤੂੰ ਚੰਗੀ ਲੱਗਦੀ ਸੀ ਮੇਰੀ ਵਾਈਫ ਦੇ ਨਾਲ ਮੇਰੇ ਥੋੜ੍ਹੇ ਜਿਹੇ ਡਿਸਪਿਊਟ ਚੱਲਦੇ ਨੇ ਜੋ ਉਹਦੀਆਂ ਬੋਲੀਆਂ ਹੋਈਆਂ ਗੱਲਾਂ ਨੇ ਇਹ ਜੋ ਹੈਗੀਆਂ ਕਈਆਂ ਸੁਣੀਆਂ ਫਿਰ ਉਸ ਤੋਂ ਬਾਅਦ ਜਿਹੜੀ ਉਹ ਕੁੜੀ ਆ ਕੈਲੀਫੋਰਨੀਆ ਵਾਲੀ ਮੈਂ ਉਹਦੇ ਕਿਉਂਕਿ ਉਹ ਸਿਟੀਜ਼ਨ ਹੈਗੀ ਆ USA ਦੀ ਪਰ ਉਹਦੇ ਨਾਨਕੇ ਦਾਦਕੇ ਜਲੰਧਰ ਵਾਲਾ ਏਰੀਆ ਪੈਂਦਾ ਆ
ਸੋ ਉੱਥੇ ਦੇ ਰਹਿਣ ਵਾਲੇ ਨੇ, ਦੁਆਬੇ ਦੇ ਨੇ ਉਹਦੇ ਪੇਰੈਂਟਸ। ਸੋ ਉਹਦੇ ਮੰਮੀ ਨਾਲ ਵੀ ਮੇਰੀ ਗੱਲ ਹੋਈ, ਉਹਦੀ ਮੰਮਾ ਨੇ ਵੀ ਦੱਸਿਆ ਕਿ ਕਿੱਦਾਂ ਇਹ ਕੁੜੀ ਉਹਦੇ ਨਾਲ ਗੱਲ ਕਰਦੀ ਸੀ। ਅਰਸ਼ ਬੈਨੀਪਾਲ ਨੇ ਉਹਦੀ ਮੰਮੀ ਨੂੰ ਵੀ ਕਿਹਾ ਸੀਗਾ ਕਿ ਮੈਨੂੰ ਤੁਹਾਡੀ ਕੁੜੀ ਦਾ ਰਿਸ਼ਤਾ ਚਾਹੀਦਾ ਆ। ਸੇਮ ਉਹਦੀ ਇੱਦਾਂ ਹੀ ਜਿਹੜੀ ਹੈਗੀ ਆ ਚੰਡੀਗੜ੍ਹ ਵਾਲੀ ਕੁੜੀ ਆ ਉਹਦੇ ਨਾਲ ਵੀ ਇੱਦਾਂ ਸੀ, ਅਤੇ ਹੋਰ ਵੀ ਬਹੁਤ ਸਾਰੀਆਂ। ਉਹ ਕੁੜੀ ਨੇ ਉੱਥੇ ਗੱਲ ਖਤਮ ਕਰ ਦਿੱਤੀ ਹੈ। ਜਨਵਰੀ ਇਸ ਸਾਲ ਦੀ ਜਨਵਰੀ ਜਿਹੜੀ ਹੈਗੀ ਆ ਲਾਸਟ, ਉਹਨੂੰ ਪਤਾ ਲੱਗਦਾ ਹੈ ਆਪਾਂ ਉਹ ਕਿਉਂਕਿ ਉਹ ਚਾਹੁੰਦੀ ਨਹੀਂ ਸੀਗੀ। ਉਹਨੇ ਵਾਰ ਵਾਰ ਇਹ ਵੀ ਬੋਲਿਆ ਕਿ ਮੈਨੂੰ ਹੈ ਠੀਕ ਆ, ਉਹ ਖੁਸ਼ ਰਹੇ, ਆਪਣੀ ਵਾਈਫ ਨਾਲ ਲੋਇਲ ਰਹੇ। ਇਹ ਉਸ ਕੁੜੀ ਦੀ ਸਟੇਟਮੈਂਟ ਆ। ਫਿਰ ਉਸ ਤੋਂ ਬਾਅਦ ਕੀ ਹੁੰਦਾ ਆ, ਉਹ ਉਸ ਤੋਂ ਬਾਅਦ ਇਹਦੀ ਅਰਸ਼ ਬੈਨੀਪਾਲ ਨੇ ਕੋਈ ਸੌਂਗ ਕੀਤਾ, ਇਹਦੀ ਕੋਈ ਮਾਡਲ ਆ, ਇਹਦੀ ਜਿਹੜੀ ਮਾਡਲ ਆ ਉਹ ਮਾਡਲ ਵਾਰ ਵਾਰ ਉਸ ਕੁੜੀ ਨੂੰ ਜਿਹੜੀ ਕੈਲੀਫੋਰਨੀਆ ਵਾਲੀ ਕੁੜੀ ਆ ਉਹਨੂੰ ਕਹਿੰਦੀ ਹੈ ਕਿ ਮੈਂ ਤੇਰੇ ਆਈ ਹੈਵ ਟੇਕਨ ਯੂਅਰ ਮੈਨ, ਹੈ ਨਾ, ਮੈਂ ਤੇਰਾ ਬੰਦਾ ਲੈ ਲਿਆ, ਹੈ ਨਾ, ਮਤਲਬ ਜੋ ਇਹ ਚੀਪ ਗੱਲਾਂ ਕਰਦੀ ਆ। ਅਤੇ ਉਹ ਇਹ ਵੀ ਉਹਨੂੰ ਬੋਲਦਾ, ਹਾਂ ਮੈਂ ਇਹਦੇ ਨਾਲ ਰਿਲੇਸ਼ਨ ਬਣਾ ਲਿਆ, ਦੱਸ ਤੂੰ ਕਰੇਂਗੀ। ਉਹਨੂੰ ਗੁੱਸਾ ਆਉਂਦਾ ਆ, ਉਹ ਕਹਿੰਦੀ ਕਿ ਤੈਨੂੰ ਮੈਂ ਇਸ ਲਈ ਛੱਡਿਆ ਕਿ ਤੂੰ ਆਪਣੀ ਵਾਈਫ ਦੇ ਨਾਲ ਰਿਲੇਸ਼ਨ ਰੱਖ, ਮੈਂ ਤੈਨੂੰ ਇਸ ਲਈ ਨਹੀਂ ਛੱਡਿਆ ਹੈਗਾ, ਜਾਂ ਮੈਂ ਚੁੱਪ ਬੈਠ ਕੇ ਸਾਰਾ ਕੁਛ ਖਤਮ ਕਰਤਾ, ਮੈਂ ਇਸ ਲਈ ਖਤਮ ਕਰਤਾ ਸੀਗਾ ਕਿ ਤੇਰੀ ਜ਼ਿੰਦਗੀ 'ਚ ਇੱਕ ਔਰਤ ਆ, ਮੈਂ ਨਹੀਂ ਚਾਹੁੰਦੀ ਤੇਰੇ ਬੱਚੇ ਦਾ ਅਤੇ ਉਹਦਾ ਘਰ ਖਰਾਬ ਹੋਵੇ, ਕਿਉਂਕਿ ਅਤੇ ਮੈਂ ਇਸ ਲਈ ਤੈਨੂੰ ਛੱਡਤਾ ਸੀ। ਪਰ ਇਹਦਾ ਮਤਲਬ ਤੂੰ ਆਪਣੀ ਵਾਈਫ ਨਾਲ ਵੀ ਲੋਇਲ ਨਹੀਂ ਹੈਗਾ, ਅਤੇ ਤੂੰ ਹੋਰ ਕੁੜੀਆਂ ਦੇ ਨਾਲ ਹਜੇ ਵੀ, ਜੋ ਇਹ ਸੱਚ ਹੈ, ਇਹਦੇ ਵਿੱਚ ਕੋਈ ਝੂਠ ਨਹੀਂ, ਮੈਂ ਵੈਰੀਫਾਈ ਕੀਤੀਆਂ ਸਾਰੀਆਂ ਚੀਜ਼ਾਂ। ਅਕਸਰ ਹੀ ਜਿਹੜੇ ਸਾਡੀ ਇਸ ਇੰਡਸਟਰੀ ਦੇ ਲੋਕ ਆ, ਇਸ ਇੰਡਸਟਰੀ ਦੇ ਕੀ ਹਰ ਜਗ੍ਹਾ ਦੇ ਉੱਤੇ ਵਿਆਹ ਹੁੰਦੇ ਆ, ਹੋਰ ਕਿਤੇ ਅਫੇਅਰ ਚੱਲਦਾ, ਇੱਕ ਇਹਨਾਂ ਨੂੰ ਇਹ ਲੱਗਦਾ ਕਿ ਇਹ ਜਿਹੜਾ ਹੈਗਾ ਆ ਅਡਲਟਰੀ ਆ ਜਿਹੜੀ ਇਹ ਮਤਲਬ ਡੀਕ੍ਰਿਮੀਨਲਾਈਜ਼ ਹੋ ਗਈ ਆ, ਪਰ ਇਹ ਗਰਾਊਂਡ ਆਫ ਡਾਈਵੋਰਸ ਹੈਗਾ ਆ। ਅਤੇ ਦੂਜੀ ਗੱਲ ਆ ਜਿਹੜੀ, ਫਿਰ ਅਰਸ਼ ਬੈਨੀਪਾਲ ਦੇ ਫਰੈਂਡ ਨੇ ਮੈਨੂੰ ਕਾਲ ਕੀਤੀ, ਉਹ ਕਹਿੰਦਾ ਕਿ ਉਹਨੇ ਇਸ ਕੁੜੀ ਬਾਰੇ ਬਹੁਤ ਗਲਤ ਬੋਲਿਆ, ਕਹਿੰਦਾ ਕੁੜੀ ਬਹੁਤ ਗਲਤ ਆ। ਮੈਂ ਕਿਹਾ ਜੀ ਪਰੂਫ ਕਰੋ, ਅਤੇ ਫਿਰ ਕਹਿੰਦਾ ਕੋਈ ਪੈਸੇ ਨਹੀਂ ਲਏ ਟਿਕਟ ਆ ਸ਼ੋਅ ਦਾ, ਮਤਲਬ ਅਲੱਗ ਅਲੱਗ ਜੋ ਗੱਲਾਂ ਸੀਗੀਆਂ, ਚਲੋ ਪਰੂਫ ਹੈਗੀਆਂ ਮੇਰੇ ਕੋਲ, ਪਰੂਫ ਆਏ ਹੋਏ ਆ, ਕੁੜੀ ਨੇ $15,000 ਆ ਜਿਹੜੇ 5,000 ਇਹਨੂੰ ਕੈਸ਼ ਅਤੇ ਅਲੱਗ ਅਲੱਗ ਓਕੇਜ਼ਨ 'ਤੇ ਜਿਹੜੇ ਇਹਨੂੰ ਦਿੱਤੇ ਸੀਗੇ ਅਰਸ਼ ਬੈਨੀਪਾਲ ਨੂੰ ਪੈਸੇ। ਅਤੇ ਫਿਰ ਗੱਲ, ਹਾਂ, ਅਤੇ ਫਿਰ ਉਹਦਾ ਦੋਸਤ ਮੈਨੂੰ ਇਹ ਗੱਲ ਵੀ ਕਹਿੰਦਾ ਆ ਕਿ ਇਹ ਕੁੜੀ ਖਰਾਬ ਆ, ਕੁੜੀ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀਗਾ, ਇਹਦਾ ਇੱਕ ਬੱਚਾ ਆ। ਚਲੋ ਵੈਸੇ ਤਾਂ ਉਹਦਾ ਵਿਆਹ ਨਹੀਂ ਹੋਇਆ, 27 ਸਾਲਾਂ ਦੀ ਕੁੜੀ ਆ, ਉਹਦਾ ਸ਼ੀ ਇਜ਼ ਨੈਵਰ ਮੈਰਿਡ। ਅਤੇ ਉਹ ਇੱਕ ਵਾਰ ਉਹਦਾ ਮਿਸਕੈਰੇਜ ਹੋਇਆ, ਉਹ ਵੀ ਅਰਸ਼ ਬੈਨੀਪਾਲ ਦੇ ਬੱਚੇ ਦਾ ਹੋਇਆ ਆ, ਨਾ ਕਿ ਕਿਸੇ ਹੋਰ ਦੇ ਬੱਚੇ ਦਾ, ਜੋ ਸੱਚਾਈ ਆ। ਪਰ ਉਸ ਬੰਦੇ ਨੇ ਬੋਲਿਆ ਕਿ ਇਹ ਕੁੜੀ ਪਹਿਲਾਂ ਹੀ ਮੈਰਿਡ ਆ, ਅਤੇ ਇਹਦੀ ਇੱਕ ਕੁੜੀ ਆ 7 ਸਾਲ ਦੀ, ਕੁੜੀ 27 ਸਾਲਾਂ ਦੀ ਆ, ਅਤੇ 7 ਸਾਲ ਦੀ ਬੱਚੀ ਉਹ ਵੀ ਕੈਲੀਫੋਰਨੀਆ ਵਰਗੇ ਸ਼ਹਿਰ ਦੇ ਵਿੱਚ, ਸੋ ਨੋ ਪੋਸੀਬਲ, ਬਟ ਸਟਿਲ ਚਲੋ ਆਪਾਂ ਮੰਨ ਲੈਂਦੇ ਹਾਂ, ਹੈ ਨਾ, ਕਿ ਉਹ ਮੈਰਿਡ ਸੀਗੀ, ਉਹਦਾ ਕਿਸੇ ਹਿੰਦਾ ਸੋਹਲ, ਆਈ ਡੋਂਟ ਨੋ ਨਾਮ ਲੈ ਰਹੇ ਨੇ, ਮੈਸੇਜ ਆਇਆ ਕਿਸੇ ਹਿੰਦਾ ਸੋਹਲ ਦੇ ਨਾਲ ਉਸ ਕੁੜੀ ਦਾ ਵਿਆਹ ਹੋਇਆ ਹੋਇਆ ਸੀਗਾ, ਅਤੇ ਮੈਨੂੰ ਤਾਂ ਹਜੇ ਤੱਕ ਕੋਈ ਹਿੰਦਾ ਸੋਹਲ ਨਹੀਂ ਲੱਭਿਆ। ਦੂਜੀ ਗੱਲ, ਜਸਟ ਸਪੋਜ਼ ਕਿ ਜੇ ਆਪਾਂ ਸੋਚ ਵੀ ਲਈਏ ਕਿ ਉਹ ਮੈਰਿਡ ਸੀਗੀ, ਉਹਦਾ ਡਾਈਵੋਰਸ ਹੋਇਆ ਹੋਇਆ ਸੀਗਾ, ਤਾਂ ਦਿਸ ਇਜ਼ ਨੋਟ ਅ ਬਿਗ ਡੀਲ। ਜੇ ਉਹ ਮੈਰਿਡ ਸੀਗੀ, ਉਹ ਡਾਈਵੋਰਸ ਸੀਗੀ, ਡਾਈਵੋਰਸ ਦਾ ਉਹ ਆਪਦੇ ਹਸਬੈਂਡ ਨਾਲ ਨਹੀਂ ਰਹਿ ਰਹੀ, ਇੱਕ ਡਾਈਵੋਰਸਡ ਹੋ ਗਈ, ਇੱਕ ਸਿੰਗਲ ਲੇਡੀ ਆ, ਈਵਨ ਉਹਦੀ ਬੱਚੀ ਵੀ ਆ, ਉਹ ਕਿਸੇ ਦੇ ਨਾਲ ਵੀ ਰਿਲੇਸ਼ਨਸ਼ਿਪ 'ਚ ਜਾ ਸਕਦੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਝੂਠ ਬੋਲ ਕੇ ਕਦੇ ਇੱਕ ਕੁੜੀ, ਦੋ ਕੁੜੀ, ਤਿੰਨ ਕੁੜੀ, ਕਦੇ ਕੋਈ ਕੁੜੀ, ਕਦੇ ਕੋਈ ਕੁੜੀ, ਤੁਸੀਂ ਕੁੜੀਆਂ ਦੇ ਨਾਲ ਖੇਡਦੇ ਰਹੋ। ਇਹ ਇੰਡਸਟਰੀ ਦਾ ਜਿਹੜਾ ਹੁਣ ਇਹ ਮੀ ਟੂ ਪੰਜਾਬ ਜਿਹੜਾ ਚਲਾਇਆ ਆ, ਮੈਂ ਕੌਰ ਮੂਵਮੈਂਟ ਦੇ ਨਾਲ, ਮੈਂ ਇਹਨਾਂ ਦੇ ਨਾਲ ਆ। ਅਤੇ ਫਿਰ ਮੈਨੂੰ ਇੱਕ ਸਵਾਲ ਹੋਰ ਪੁੱਛਿਆ ਗਿਆ ਸੀਗਾ ਕਿ ਜਿਹੜਾ ਅਰਸ਼ ਬੈਨੀਪਾਲ ਆ, ਉਹ ਤਾਂ ਵਿਨੀਪੈਗ ਦਾ ਰਹਿਣ ਵਾਲਾ ਆ, ਉਹ ਕੈਨੇਡਾ ਦਾ PR ਆ, ਇੰਡੀਆ ਦੇ ਵਿੱਚ ਉਹਦੇ ਅਗੇਂਸਟ ਕੰਪਲੇਂਟ ਕਿੱਦਾਂ ਮੂਵ ਹੋ ਸਕਦੀ ਹੈ, ਅਤੇ ਕੁੜੀ ਕੈਲੀਫੋਰਨੀਆ ਤੋਂ ਆ। ਤਾਂ ਲੈਟ ਮੀ ਟੈਲ ਯੂ ਐਵਰੀਵਨ, ਜਿੰਨੇ ਵੀ NRI ਹੁੰਦੇ ਆ, ਜਿਹੜੇ NRI ਸੈੱਲ ਆ, ਉਹ ਬੇਸਿਕਲੀ ਜਿਹੜੇ ਨੋਨ ਰੈਜੀਡੈਂਟ ਆਫ ਇੰਡੀਆ ਹੁੰਦੇ ਨੇ ਉਹਨਾਂ ਦੇ ਹੀ ਕੇਸਿਸ ਨੂੰ ਡੀਲ ਕਰਦਾ ਆ। NRI ਸੈੱਲ ਦੇ ਵਿੱਚ ਜਿਹੜੇ ਜੇ ਉਹ PR ਕੈਨੇਡਾ ਦਾ ਆ, ਤਾਂ ਉਹ ਸਿਟੀਜ਼ਨ ਤਾਂ ਇੰਡੀਆ ਦਾ ਹੀ ਆ, ਉਹਦੇ ਕੋਲ ਪਾਸਪੋਰਟ ਤਾਂ ਇੰਡੀਆ ਦਾ ਹੀ ਆ, ਠੀਕ ਆ, ਅਤੇ ਉਹ ਪੀਪਲ ਆਫ ਇੰਡੀਅਨ ਓਰੀਜਨ ਆ, ਅਤੇ ਉਹਨਾਂ ਦੇ ਇੱਥੇ ਕੇਸ ਆਰਾਮ ਨਾਲ ਚੱਲ ਸਕਦਾ, ਉਹਦੀ ਕੰਪਲੇਂਟ ਇੱਥੇ ਸੁਣੀ ਵੀ ਜਾਊਗੀ। ਮੈਂ ਉਸ ਕੇਸ ਨੂੰ ਡੀਲ ਕਰ ਰਹੀ ਹਾਂ, ਐਂਡ ਮੈਨੂੰ ਪਹਿਲਾਂ ਸੀਗਾ ਕਿ ਕਿਉਂਕਿ ਕੁੜੀ ਨੇ ਵੀ ਮੈਨੂੰ ਕਿਹਾ, ਕਹਿੰਦੀ ਦੀਦੀ ਮੈਨੂੰ ਕੁਛ ਨਹੀਂ ਚਾਹੀਦਾ, ਆਈ ਜਸਟ ਵਾਂਟ ਅਪੋਲੋਜਾਈ ਫਰੋਮ ਅਰਸ਼ ਬੈਨੀਪਾਲ, ਐਂਡ ਮੈਨੂੰ ਹੈ ਕਿ ਉਹ ਸਿਰਫ ਮਾਫ਼ੀ ਮੰਗੇ ਆਪਣੀ ਗਲਤੀ ਦੀ, ਅਤੇ ਉਹ ਵਾਅਦਾ ਕਰੇ ਕਿ ਉਹ ਆਪਣੀ ਵਾਈਫ ਦੇ ਨਾਲ ਲੋਇਲ ਰਹੂਗਾ, ਅਤੇ ਕਿਸੇ ਹੋਰ ਦੇ ਨਾਲ ਰਿਲੇਸ਼ਨ ਨਹੀਂ ਬਣਾਊਗਾ, ਉਹ ਕਿਸੇ ਹੋਰ ਕੁੜੀ ਨੂੰ ਮਿਸਯੂਜ਼ ਨਹੀਂ ਕਰੂਗਾ, ਕਿਸੇ ਹੋਰ ਕੁੜੀ ਨੂੰ ਪੈਸੇ ਜਾਂ ਸੈਕਸੁਅਲ ਅਬਿਊਜ਼ ਨਹੀਂ ਕਰੂਗਾ। ਪਰ ਉਹ ਕਹਿੰਦੀ ਮੈਂ ਛੱਡ ਵੀ ਦਿੱਤਾ ਇਸੇ ਕਰਕੇ ਸੀਗਾ, ਕਹਿੰਦੀ ਪਰ ਮੈਂ ਜਦੋਂ ਦੇਖਿਆ ਕਿ ਉਹ ਦੁਬਾਰਾ ਇਹੋ ਜਿਹੀ ਹਰਕਤਾਂ ਕਰੀ ਜਾਂਦਾ ਆ, ਕਹਿੰਦੀ ਤਾਂ ਕਰਕੇ ਮੈਂ ਆਇਆ। ਔਰ ਇਹੋ ਜਿਹੇ ਕੇਸ ਇੱਕ ਨਹੀਂ, ਬਹੁਤ ਸਾਰੇ ਦੇਖਣ ਨੂੰ ਮਿਲਦੇ ਆ, ਅਤੇ ਹੈਗੇ ਵੀ ਆ, ਔਰ ਆਪਾਂ ਇਸ ਇੰਡਸਟਰੀ ਨੂੰ ਚੰਗੀ ਤਰ੍ਹਾਂ ਜਾਣਦੇ ਹਾਂ। ਬਹੁਤ ਸਾਰੇ ਨਾਮ ਮੀ ਟੂ ਪੰਜਾਬ,
ਹੈਸ਼ਟੈਗ ਮੀ ਟੂ ਪੰਜਾਬ ਦੇ ਥਰੂ ਸਾਹਮਣੇ ਵੀ ਆਇਆ ਬਹੁਤ ਨਾਮਵਰ ਸਿੰਗਰਾਂ ਦੇ ਖਿਲਾਫ ਤੇ ਡਾਇਰੈਕਟਰਾਂ ਦੇ ਖਿਲਾਫ ਐਕਟਰਸ ਦੇ ਖਿਲਾਫ ਸਾਡੇ ਕੋਲ ਕੇਸ ਪਹੁੰਚੇ ਨੇ ਪਰ ਅਸੀਂ ਇਸ ਕੇਸ ਤੇ ਧਿਆਨ ਦਿੱਤਾ ਕਿਉਂ ਕਿਉਂਕਿ ਜਿਹਦੇ ਸੋਲਿਡ ਪਰੂਫ ਹੋਣ ਉਹਦੇ 'ਤੇ ਚੱਲਣਾ ਚਾਹੀਦਾ ਹੈ ਬਿਨਾਂ ਉਹਦੇ 'ਤੇ ਚਲਾਉਣਾ ਨਹੀਂ ਚਾਹੀਦਾ ਸਿੱਧੀ ਜਿਹੀ ਗੱਲ ਹੈ ਅਤੇ ਹੁਣ ਦੂਜੀ ਗੱਲ ਜਿਹੜੀ ਪੰਜਾਬੀ ਮੈਨੂੰ ਸੁਣਦੇ ਨੇ ਉਹਨਾਂ ਪੰਜਾਬੀਆਂ ਨੂੰ ਤੁਹਾਨੂੰ ਵੰਗਾਰ ਆ ਜਦੋਂ ਗੁਰਦਾਸ ਮਾਨ ਸਾਹਿਬ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਹਿੰਦੀ ਨੂੰ ਮਾਸੀ ਬੋਲਿਆ ਸੀਗਾ ਉਦੋਂ ਪੰਜਾਬੀਆਂ ਨੇ ਉੱਥੇ ਉਹਦੇ ਸ਼ੋਅ ਦੇ ਉੱਤੇ ਰੌਲਾ ਪਾਉਣਾ ਸ਼ੁਰੂ ਕਰਤਾ ਉਸ ਤੋਂ ਬਾਅਦ ਵਿੱਚ ਉਹਨਾਂ ਨੇ ਗਾਲਾਂ ਕੱਢੀਆਂ ਚਲੋ ਗਲਤ ਆ ਬਹੁਤ ਜਿਹੜੀਆਂ ਚੀਜ਼ਾਂ ਗਲਤ ਆ ਫਿਰ ਗੁਰਨਾਮ ਭੁੱਲਰ ਨੇ ਆਪਣੇ ਇੱਕ ਫੈਨ ਤੋਂ ਜਦੋਂ ਫੋਟੋ ਨਾ ਲੈ ਕੇ ਉਹਨੂੰ ਸਿਰਫ ਇੰਨਾ ਬੋਲਤਾ ਸੀਗਾ ਥੱਲੇ ਚਲੇ ਜਾ ਤਾਂ ਸਾਰੇ ਪਾਸੇ ਗੁਰਨਾਮ ਭੁੱਲਰ ਦੇ ਖਿਲਾਫ ਨਾਅਰੇਬਾਜ਼ੀ ਹੋਣ ਲੱਗ ਗਈ ਸੀਗੀ ਕਿ ਗੁਰਨਾਮ ਭੁੱਲਰ ਜੇ ਤੈਨੂੰ ਅਸੀਂ ਚਾੜਿਆ ਆ ਤਾਂ ਅਸੀਂ ਤਾਰਨ ਵਾਲੇ ਵੀ ਤੁਸੀਂ ਵੀ ਤੁਹਾਨੂੰ ਹੁਣ ਮੈਂ ਉਹਨਾਂ ਸਾਰੇ ਲੋਕਾਂ ਨੂੰ ਕਿ ਹੁਣ ਤਾਂ ਇੱਕ ਧੀ ਦੇ ਨਾਲ ਨਹੀਂ ਕਿੰਨੀਆਂ ਧੀਆਂ ਨਾਲ ਇਹ ਲੋਕ ਗਲਤ ਕਰਦੇ ਨੇ ਹੁਣ ਪੰਜਾਬੀ ਤੁਹਾਡਾ ਜ਼ਮੀਰ ਕਿੱਥੇ ਆ ਹੁਣ ਤੁਹਾਡੇ ਵੱਲੋਂ ਆਵਾਜ਼ ਉੱਠਣੀ ਚਾਹੀਦੀ ਆ ਉੱਪਰ ਦੀ ਅਰਸ਼ ਬੈਨੀਪਾਲ ਵਾਰ ਵਾਰ ਈਵਨ ਹੁਣ ਉਹ ਤੋਂ ਬਾਅਦ ਵੀ ਉਹਦੇ ਮੁੰਡੇ ਨੂੰ ਵੀ ਮੈਂ ਸਮਝਾਤਾ ਸੀ ਜਿਹੜਾ ਗਲਤ ਬੋਲ ਰਿਹਾ ਬਿਸ਼ੰਬਰ ਨੂੰ ਬੋਲ ਰਿਹਾ ਕਿ ਬਿਸ਼ੰਬਰ ਨੂੰ ਚਾਰ ਬੰਦੇ ਕਿਡਨੈਪ ਕਰਨ ਆ ਰਹੇ ਮੇਰੇ ਕੋਲ ਪ੍ਰੂਫ ਪਏ ਨੇ ਠੀਕ ਆ ਕਿਡਨੈਪ ਕਰ ਲਈ ਉਹ ਨਾਮ ਵੀ ਲਈ ਜਾਂਦੇ ਆ ਜੀ ਹਾਂਜੀ ਇਹਨੂੰ ਕਿਡਨੈਪ ਕਰਨਾ ਯੇ ਵੋ ਸ਼ਰੇਆਮ ਔਰ ਇੰਨੀ ਗੰਦੀ ਅਬਿਊਸਿਵ ਲੈਂਗੁਏਜ ਯੂਜ਼ ਕਰਦੇ ਆ ਗਸ਼ਤੀ ਬੋਲਿਆ ਜਾ ਰਿਹਾ ਉਹਨਾਂ ਨੂੰ ਐਂਡ ਖੱਚ ਔਰਤਾਂ ਉਹਨੇ ਜਿਹੜੀਆਂ ਕੁੜੀਆਂ ਇਹਦਾ ਵਿਕਟਮ ਆ ਜਿਹੜੀ ਉਹ ਕੁੜੀ ਆ ਕੈਲੀਫੋਰਨੀਆ ਵਾਲੀ ਉਹਦਾ ਸਾਥ ਦੇ ਰਹੀਆਂ ਨੇ ਉਹਨਾਂ ਨੂੰ ਖੱਚ ਔਰਤਾਂ ਕਹਿ ਕੇ ਅਰਸ਼ ਬੈਨੀਪਾਲ ਸਾਫ਼ ਆਪਦੀ ਸਨੈਪਚੈਟ ਤੇ ਸਟੋਰੀਜ਼ ਪਾ ਰਿਹਾ ਐਂਡ ਬੋਲ ਰਿਹਾ ਕਿ ਮੂਸੇਵਾਲਾ ਮੇਰਾ ਸਪੋਰਟਰ ਆ ਮੈਂ ਲਾਨਤ ਪਾਉਂਦੀ ਹਾਂ ਤੁਸੀਂ ਇੱਕ ਪਾਸੇ ਕਿੰਨੇ ਵਧੀਆ ਸੌਂਗ ਕਰਦੇ ਹੋ ਦੂਜੇ ਪਾਸੇ ਐਂਡ ਕਰਨ ਔਜਲਾ ਨੇ ਵੀ ਸਟੋਰੀ ਪਾਈ ਆ ਕਿ ਮੈਂ ਫੁੱਲ ਸਪੋਰਟ ਜਾਂ ਬਾਈ ਦੀ ਬਾਈ ਜੀ ਤੁਸੀਂ ਉਹ ਤਾਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਹੋ ਮੈਨੂੰ ਤੁਹਾਡੇ ਤੋਂ ਉਮੀਦ ਨਹੀਂ ਸੀ ਤੁਸੀਂ ਛੋਟੇ ਉਮਰ ਤੁਸੀਂ ਕਿਹਾ ਬਨਕੀਆਂ 21 ਸਾਲਾਂ ਦਾ ਨਿਆਣਾ ਏਡੀ ਤੱਕ ਪਹੁੰਚ ਗਿਆ ਤਾਂ ਅੱਜ ਮੈਂ ਇਕੱਲੇ ਨੂੰ ਇਹ ਗੱਲ ਬੋਲ ਰਹੀ ਹਾਂ ਜੇ ਹੈਗੇ ਹੋ ਤਾਂ ਯਾਰੀ ਦੋਸਤ ਨਹੀਂ ਸੱਚ ਦਾ ਸਾਥ ਦਵੋ ਮੈਂ ਸਾਫ਼ ਬੋਲਦੀ ਹੁੰਦੀ ਹਾਂ ਕਿ ਜਦੋਂ ਕਦੇ ਵੀ ਜੋ ਪੰਜਾਬੀ ਅਸਲੀ ਹੁੰਦਾ ਕਿ ਜੇ ਸਾਡੇ ਭੈਣ ਭਾਈ 'ਚ ਵੀ ਕੋਈ ਗਲਤ ਕਰਦਾ ਨਾ ਇਨਸਾਨ ਉਹੀ ਹੁੰਦਾ ਸੱਚਾ ਪੰਜਾਬੀ ਉਹੀ ਹੁੰਦਾ ਅਣਖੀ ਪੰਜਾਬੀ ਉਹੀ ਹੁੰਦਾ ਜਿਹੜਾ ਉਸ ਚੀਜ਼ ਦੇ ਖਿਲਾਫ਼ ਖੜਾ ਹੋਵੇ ਚਾਹੇ ਫਿਰ ਉਹ ਸਕਾ ਭਾਈ ਕਿਉਂ ਨਾ ਹੋਵੇ ਠੀਕ ਹੈ ਜਿਹਨੇ ਗਲਤ ਕੀਤਾ ਉਹ ਗਲਤ ਆ ਮੈਂ ਕੱਲ੍ਹ ਵੀ ਉਹਨਾਂ ਨੂੰ ਕਿਹਾ ਸੀ ਮੈਂ ਕਿਹਾ ਮੈਨੂੰ ਪਰੂਫ ਦਿਓ ਜੇ ਅਰਸ਼ ਸਹੀ ਹੋਊਗਾ ਅਸੀਂ ਅਰਸ਼ ਦਾ ਸਾਥ ਦੇਵਾਂਗੇ ਬਿਕੋਜ਼ ਸਾਡੇ ਲਈ ਸੱਚ ਦਾ ਸਾਥ ਦੇਣਾ ਸੀ ਹੱਥ ਸੱਚ ਦੀ ਲੜਾਈ ਲੜਦੇ ਹਨ ਫਾਈਟ ਫੋਰ ਰਾਈਟ ਇਜ਼ ਫੋਰ ਟਰੁੱਥ ਤੇ ਦੂਜੀ ਗੱਲ ਆ ਈਵਨ ਜਿਹੜਾ ਕੋਰ ਮੂਵਮੈਂਟ ਆ ਜਾਂ ਹੈਸ਼ਟੈਗ ਮੀ ਟੂ ਪੰਜਾਬ ਆ ਉਹ ਸਿਰਫ ਕੁੜੀਆਂ ਦੀਆਂ ਗੱਲਾਂ ਨਹੀਂ ਸੁਣਦਾ ਜਿਹੜੀਆਂ ਕੁੜੀਆਂ ਝੂਠੀਆਂ ਉਹ ਕਰਦੀਆਂ ਨੇ ਉਹਨਾਂ ਦੇ ਵੀ ਖਿਲਾਫ਼ ਖੜਾ ਆ ਤੇ ਮੈਂ ਸ਼ੁਰੂ ਤੋਂ ਇਹ ਗੱਲ ਬੋਲੀ ਆ ਕਿ ਮੈਂ ਜਾਂ ਮੇਰੀ ਆਰਗੇਨਾਈਜੇਸ਼ਨ ਜਾਂ ਮੇਰੇ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਉਹ ਸਾਰੇ ਸਿਰਫ ਇਹ ਨਹੀਂ ਦੇਖਦੇ ਕਿ ਇੱਕ ਕੁੜੀ ਨਾਲ ਧੱਕਾ ਹੋਇਆ ਇਹ ਦੇਖਦੇ ਕਿ ਕੁੜੀ ਵਾਕਈ ਸੱਚ ਬੋਲ ਰਹੀ ਆ ਕਿਤੇ ਧੱਕਾ ਮੁੰਡੇ ਨਾਲ ਤਾਂ ਨਹੀਂ ਹੋ ਰਿਹਾ ਸੋ ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਠੀਕ ਸੋ ਹੁਣ ਉਹਨੇ ਹੁਣੀ ਉਹ ਬੋਲ ਰਿਹਾ ਹੈ ਕਿ ਮੈਂ ਪ੍ਰਾਈਮ ਟੀਵੀ ਦੇ ਉੱਤੇ ਆਪਣੀ ਇੰਟਰਵਿਊ ਦੇ ਕੇ ਆਇਆ ਤੇ ਮੈਂ ਉਸ ਕੁੜੀ ਦੇ ਜਾਂ ਸਾਰੀਆਂ ਵੀਡੀਓ ਲੀਕ ਕਰੂੰਗਾ ਇਹ ਪਹਿਲੀ ਗੱਲ ਆ ਜੇ ਉਹ ਚੈਨਲ ਵਾਲੇ ਵੀ ਲੀਕ ਕਰਦੇ ਉਹਨਾਂ 'ਤੇ ਵੀ ਡੈਫੇਮੇਸ਼ਨ ਹੋਊਗੀ ਜੇ ਕੋਈ ਸੈਕਸ ਅਬਿਊਸ ਦਾ ਸ਼ਿਕਾਰ ਵਿਕਟਮ ਹੁੰਦੀ ਆ ਵਿਕਟਮ ਦੀ ਆਈਡੈਂਟੀ ਕਿਤੇ ਵੀ ਪੋਸਟ ਨਹੀਂ ਕੀਤੀ ਜਾ ਸਕਦੀ ਵਿਕਟਮ ਦਾ ਨਾਮ ਤੱਕ ਨਹੀਂ ਲਿਆ ਜਾ ਸਕਦਾ ਜੇ ਨਿਊਜ਼ ਚੈਨਲ ਵਾਲੇ ਜਿਹੜੇ ਵੀ ਪ੍ਰਾਈਮ ਏਸ਼ੀਆ ਨਿਊਜ਼ ਚੈਨਲ ਜਿਹਨੂੰ ਉਹ ਸਰੀ ਦੇ ਵਿੱਚ ਇੰਟਰਵਿਊ ਦੇ ਕੇ ਆਇਆ ਉਹ ਕਹਿ ਰਿਹਾ ਆ ਕਿ ਮੈਂ ਉੱਥੇ ਕੁੜੀ ਦੀਆਂ ਫੋਟੋਜ਼ ਪਾਈਆਂ ਉਹ ਚਾਹੇ ਜਦ ਤੱਕ ਕੋਰਟ ਡਿਸਾਈਡ ਨਹੀਂ ਕਰਦੀ ਜਦ ਤੱਕ ਪੁਲਿਸ ਡਿਸਾਈਡ ਨਹੀਂ ਕਰਦੀ ਹੈਗੀ ਕਿ ਕੇਸ ਉਹ ਕੁੜੀ ਦੀਆਂ ਫੋਟੋਜ਼ ਵੀ ਨਹੀਂ ਲਾ ਸਕਦਾ ਦੈਟ ਇਜ਼ ਕ੍ਰਾਈਮ ਉਹ ਹੁਣ ਦੂਜਾ ਕ੍ਰਾਈਮ ਔਰ ਮੈਨੂੰ ਤਾਂ ਨਹੀਂ ਲੱਗਦਾ ਕਿ ਕੋਈ ਵੀ ਚੈਨਲ ਵਾਲਾ ਇੰਨਾ ਬੇਵਕੂਫ ਹੋਊਗਾ ਕਿ ਉਹ ਉਹਦੀਆਂ ਫੋਟੋਜ਼ ਲਾਊਗਾ ਮੈਨੂੰ ਨਹੀਂ ਲੱਗਦਾ ਕਿ ਚੈਨਲ ਵਾਲੇ ਆਹ ਚੀਜ਼ਾਂ ਕਰਨਗੇ ਬਾਕੀ ਜੇ ਇਹ ਚੀਜ਼ਾਂ ਲੱਗਦੀਆਂ ਨੇ ਠੀਕ ਆ ਵੀ ਆਹ ਚੀਜ਼ ਹੋਈ ਆ ਜਾਂ ਇੱਦਾਂ ਆ ਜੋ ਜਿਹੜੀਆਂ ਵੀ ਚੀਜ਼ਾਂ ਬੋਲਦਾ ਹੈ ਉਹ ਇੱਥੇ ਵੀ ਪਰੂਫ ਦੇ ਸਕਦਾ ਸੀ ਉਹਨੂੰ ਮੀਡੀਆ 'ਤੇ ਜਾਣ ਦੀ ਲੋੜ ਨਹੀਂ ਸੀ ਉਹ ਬੋਲ ਸਕਦਾ ਸੀਗਾ ਉਦੋਂ ਦੇ ਗਿੱਦੜ ਧਮਕੀਆਂ ਦੇਈ ਜਾਂਦੇ ਆ ਗਲਤ ਗਲਤ ਬੋਲੀ ਜਾਂਦੇ ਆ ਮੈਂ ਕੱਲ੍ਹ ਵੀ ਉਹਦੇ ਨਾਲ ਦੇ ਦੋ ਜਣੇ ਨੂੰ ਸਮਝਾਇਆ ਮੈਂ ਕਿਹਾ ਕੁੜੀਆਂ ਬਾਰੇ ਤੁਸੀਂ ਗਲਤ ਨਾ ਬੋਲਿਓ ਤੁਸੀਂ ਸੋਲਿਡ ਹੋ ਆਪਣੇ ਸਹੀ ਜਗ੍ਹਾ 'ਤੇ ਆ ਕੇ ਮੈਂ ਫਿਰ ਉਹੀ ਗੱਲ ਬੋਲਦੀ ਹਾਂ ਕੁੜੀ ਭਾਵੇਂ ਪ੍ਰੋਸਟੀਟਿਊਟ ਵੀ ਹੋਵੇ ਕਿਸੇ ਨੂੰ ਕੋਈ ਹੱਕ ਨਹੀਂ ਹੈਗਾ ਉਹਦੇ ਨਾਲ ਗਲਤ ਬਿਹੇਵ ਕਰਕੇ ਰਿਲੇਸ਼ਨ ਬਣਾ ਕੇ ਉਹ ਤੋਂ ਪੈਸੇ ਠੇਪਣਾ ਅਤੇ ਉਹਨੂੰ ਝੂਠ ਬੋਲਣ ਦਾ ਤੁਹਾਨੂੰ ਰਿਲੇਸ਼ਨ ਬਣਾਉਣ ਦਾ ਹੱਕ ਆ ਤੁਸੀਂ ਬਣਾਓ ਮੈਂ ਕਹਿੰਦੀ ਹਾਂ ਤੁਹਾਨੂੰ ਫਰੀਡਮ ਆ ਫੁੱਲ ਸਭ ਨੂੰ ਪਰ ਕੰਸੈਂਟ ਤੁਹਾਡੀ ਟੋਟਲੀ ਫਰੀ ਹੋਣੀ ਚਾਹੀਦੀ ਹੈ ਕੁੜੀ ਦੀ ਕੰਸੈਂਟ ਵੀ ਟੋਟਲੀ ਫਰੀ ਹੋਣੀ ਚਾਹੀਦੀ ਹੈ ਮੁੰਡੇ ਦੀ ਵੀ ਜਦੋਂ ਕੰਸੈਂਟ ਕਿਸੇ ਵੀ ਝੂਠ ਬੋਲ ਕੇ ਪ੍ਰਭਾਵ ਅਧੀਨ ਲਈ ਜਾਂਦੀ ਉਹ ਕੰਸੈਂਟ ਫਰੀ ਨਹੀਂ ਹੁੰਦੀ ਐਂਡ ਉਹ ਕੰਸੈਂਟ ਦਾ ਮਤਲਬ ਸਿੱਧੀ ਜੀ ਗੱਲ ਉਹ ਸੈਕਸ਼ੁਅਲ ਹੈਰਾਸਮੈਂਟ ਹੁੰਦੀ ਆ ਝੂਠ ਬੋਲ ਕੇ ਤੁਸੀਂ ਰਿਲੇਸ਼ਨ ਬਣਾਓਗੇ ਉਹ ਗਲਤ ਆ ਤੇ ਗਲਤ ਮੰਨਿਆ ਜਾਊਗਾ ਤੇ ਹੁਣ ਤੁਹਾਡੇ ਸਿੱਧੀ ਜੀ ਗੱਲ ਆ ਹੁਣ ਮੈਂ ਪੰਜਾਬੀਆਂ ਨੂੰ ਵੰਗਾਰਾ ਜੇ ਤੁਸੀਂ ਵਾਕਈ ਸੱਚੇ ਹੋ ਜੇ ਵਾਕਈ ਤੁਹਾਡਾ ਜ਼ਮੀਰ ਜਾਗਦਾ ਹੈ ਫਿਰ ਹੁਣ ਉਸ ਕੁੜੀ ਦੇ ਨਾਲ ਖੜੇ ਹੋਵੋ ਮੈਂ ਇਹ ਨਹੀਂ ਕਹਿ ਰਹੀ ਕਿ ਕੁੜੀ ਦੇ ਨਾਲ ਉੱਦਾਂ ਖੜੇ ਹੋਵੋ ਜਾਂ ਕਿੱਦਾਂ ਮੈਂ ਵੈਰੀਫਾਈ ਕੀਤਾ ਆ ਅੱਜ ਤੁਹਾਡੇ ਸਾਥ ਦੀ ਲੋੜ ਆ ਜੋ ਉਸ ਕੁੜੀ ਦੇ ਨਾਲ ਖੜੇ ਹੋਵੋ
ਹੁਣ ਕਿਤੇ ਉਹਦੇ ਫੈਨ ਆ ਜਿਹੜੇ ਬਲਾਈਂਡ ਫੈਨ ਆ ਬੋਲ ਕੇ ਕਦੇ ਕੁਛ ਬੋਲ ਰਿਹਾ ਕੁੜੀ ਨੂੰ, ਕਿਉਂਕਿ ਜਦੋਂ ਵੀ ਪਤਾ ਹੈ ਕਿ ਕੁੜੀ ਅੱਗੇ ਆਉਂਦੀ ਹੈ, ਕੁੜੀਆਂ ਕਿਉਂ ਨਹੀਂ ਅੱਗੇ ਆਉਂਦੀਆਂ, ਕਿਉਂਕਿ ਉਹਨਾਂ ਨੂੰ ਡਿਫੇਮ ਕਰ ਦਿੱਤਾ ਜਾਂਦਾ ਆ, ਉਹਨਾਂ ਨੂੰ ਗਲਤ ਬੋਲਿਆ ਜਾਂਦਾ ਆ, ਫਿਰ ਕੁੜੀ ਦਾ ਪਾਸਟ ਕਰੈਕਟਰ ਲਿਆ ਲਿਆ ਕੇ ਸਾਹਮਣੇ ਲੈ ਖੜਾ ਕਰ ਦਿੱਤਾ ਜਾਂਦਾ। ਹੋ ਸਕਦਾ ਕੁੜੀ ਦਾ ਐਕਸ ਬੁਆਏਫ੍ਰੈਂਡ ਹੋਵੇ ਜਿਹਨੂੰ ਉਹਦਾ ਵਿਆਹ ਹੋਇਆ, ਉਹ ਕੁੜੀ ਦੇ ਟੈਟੂ ਤੱਕ ਬਣਿਆ ਹੋਇਆ ਸ਼ਬੈਨੀਪਾਲ ਦਾ, ਠੀਕ ਆ। ਦੋ ਡੇਢ ਸਾਲ ਉਹ 2017 ਦੀ ਫਰਵਰੀ ਤੋਂ ਲੈ ਕੇ 19 ਦੀ ਜਨਵਰੀ ਤੱਕ ਉਹ ਰਿਲੇਸ਼ਨਸ਼ਿਪ 'ਚ ਰਹੇ ਆ। 2 ਸਾਲ ਕੋਈ ਮਾੜੀ ਮੋਟੀ ਗੱਲ ਤਾਂ ਹੁੰਦੀ ਨਹੀਂ ਗੀ, ਠੀਕ ਆ। 2 ਸਾਲ ਉਹ ਕੁੜੀ ਨੂੰ ਉੱਲੂ ਬਣਾਉਂਦਾ ਰਿਹਾ ਆ, ਤੇ ਫਿਰ ਉਦੋਂ ਬਾਅਦ ਉਹ ਆਪਦੀਆਂ ਮਾਡਲ ਪਤਾ ਨਹੀਂ ਕੋਵਰਕਰ ਹੋਰ ਕਿੰਨੀਆਂ ਕੁੜੀਆਂ ਆ ਜਿਹਨਾਂ ਦੇ ਨਾਲ, ਇਹ ਸਿਰਫ ਅਰਸ਼ ਬੈਨੀਪਾਲ ਦੀ ਕਹਾਣੀ ਨਹੀਂ, ਕਿੰਨਿਆਂ ਦੀ ਕਹਾਣੀ ਆ। ਇਹਨਾਂ ਨੇ ਨਾ ਖੇਲ ਬਣਾ ਰੱਖੀ ਆ, ਤਾਂ ਹੀ ਤਾਂ ਆਪਦੇ ਗਾਣਿਆਂ ਦੇ ਵਿੱਚ ਗਾਉਂਦੇ ਆ ਤੇ ਕਿੰਨੀਆਂ ਤੇਰੇ ਪਿੱਛੇ ਛੱਡੀਆਂ ਜਾ, ਮਤਲਬ ਕੁੜੀਆਂ ਦੇ ਲਈ ਇਹਨਾਂ ਨੇ ਮਖੌਲ ਬਣਾ ਰੱਖਿਆ ਆ। ਹਾਂਜੀ, ਇੱਕ ਆਈ ਦੂਜੀ ਆਈ, ਤੇ ਜੇ ਇਹੀ ਗੱਲ ਕੁੜੀ ਬੋਲਦੀ ਹੈ ਫਿਰ ਕੁੜੀ ਕਰੈਕਟਰਲੈਸ ਆ। ਹੁਣ ਮੈਨੂੰ ਉਹ ਲਾਈਨ ਪੂਰੀ ਤਰ੍ਹਾਂ ਯਾਦ ਆ ਜਿਹੜੀ ਕਹਿੰਦੇ ਕਹਿੰਦੇ ਆ ਅਮਕਰੇ ਤੋਂ ਰਾਸ ਲੀਲਾ ਤੁਮ ਕਰੋ ਤੋ ਕਰੈਕਟਰ ਢੀਲਾ, ਨਹੀਂ ਕੁੜੀਆਂ, ਹਾਂ ਤੁਮ ਕਰੋ ਤੋ ਰਾਸ ਲੀਲਾ ਹਮ ਕਰੇ ਤੋ ਕਰੈਕਟਰ ਢੀਲਾ। ਹਾਂਜੀ, ਤੁਸੀਂ ਕਰੋ ਮੁੰਡਿਆਂ ਦੀ ਰਾਸ ਲੀਲਾ ਆ ਤੇ ਕੁੜੀਆਂ ਕਰਦੀਆਂ ਨੇ ਉਹਨਾਂ ਦਾ ਕਰੈਕਟਰ ਢਿੱਲਾ ਆ। ਕੁੜੀਆਂ ਦੇ ਉੱਤੇ ਤੁਸੀਂ ਇੱਕਦਮ ਇਲਜ਼ਾਮ ਲਾਉਣ ਨੂੰ ਤਿਆਰ ਹੋ ਜਾਂਦੇ ਆ, ਪਰ ਪਹਿਲਾਂ ਤੁਸੀਂ ਆਪਣੇ ਅੰਦਰ ਝਾਤੀ ਮਾਰੀ ਆ ਕਿ ਤੁਸੀਂ ਵਿਆਹੇ ਬਾਰੇ ਹੋ ਕੇ ਆਪਣੀ ਘਰਵਾਲੀ ਨੂੰ ਘਰੇ ਛੱਡ ਕੇ ਤੁਸੀਂ ਇਹੋ ਜਿਹੇ ਕੰਮ ਕਰਦੇ ਆ, ਤੇ ਹੁਣ ਕਿਤੇ ਉਹ ਪੰਜਾਬੀ, ਹੁਣ ਮੈਂ ਪੰਜਾਬੀਆਂ ਨੂੰ ਕਹਿੰਦੀ ਹਾਂ, ਹੁਣ ਦੋਸਤ ਕੁੜੀ ਦਾ ਸਾਥ, ਹੁਣ ਕਿਤੇ ਤੁਹਾਡੀ ਵੰਗਾਰ ਜਦੋਂ ਤੁਸੀਂ ਬਾਕੀ ਚੀਜ਼ਾਂ ਦੇ ਵਿੱਚ ਖੜੇ ਹੋ ਜਾਂਦੇ, ਇੱਕ ਫੈਨ ਦਾ ਨਿਰਾਦਰ ਹੋ ਗਿਆ, ਤੁਸੀਂ ਖੜੇ ਹੋ ਗਏ, ਰੌਲਾ ਪਾ ਲਿਆ ਤੁਸੀਂ ਸਾਰਿਆਂ ਨੇ, ਹੁਣ ਲੋੜ ਆ, ਹੁਣ ਕਿਉਂ ਨਹੀਂ ਰੌਲਾ ਪਾ ਰਹੇ ਹੈਗੇ, ਹੁਣ ਰੌਲਾ ਪਾਓ, ਹੁਣ ਸੱਚ ਨੂੰ ਤੁਹਾਡੀ ਲੋੜ ਆ, ਐਵੀਡੈਂਸ ਸਾਰੇ ਹੈਗੇ ਆ, NRI ਸੈੱਲ ਦੇ ਵਿੱਚ ਕੰਪਲੇਂਟ ਆ, ਉਹਦੀ ਕੰਪਲੇਂਟ ਚੱਲੂਗੀ, ਉਹਨੂੰ ਸਜ਼ਾ ਦਵਾਈ ਜਾਊਗੀ, ਉਹਨੂੰ ਮੌਕਾ ਦਿੱਤਾ ਗਿਆ ਸੀਗਾ ਮਾਫ਼ੀ ਮੰਗੇ, ਪਰ ਉਹ ਤਾਂ ਚੰਮ ਲਿਆ ਫਿਰਦਾ ਆ, ਉਹਨੂੰ ਤਾਂ ਹਲੇ ਵੀ ਨਹੀਂ, ਉਹ ਖਰਚ ਜਨਾਨੀ ਪਤਾ ਨਹੀਂ ਕੀ ਬੋਲੀ ਜਾਂਦਾ ਆਪਦੀ ਸਨੈਪਚੈਟ ਤੇ, ਮੇਰੇ ਕੋਲ ਸਾਰੀਆਂ ਉਹਦੀਆਂ ਵੀਡੀਓਜ਼ ਆਈਆਂ ਹੋਈਆਂ ਨੇ, ਤੇ ਉਹਦੇ ਨਾਲਦਿਆਂ ਨੂੰ ਸ਼ਰਮ ਨਹੀਂ ਆਉਂਦੀ ਹੈਗੀ। ਐਂਡ ਮੇਰੀ ਜੇ ਅਰਸ਼ ਬੈਨੀਪਾਲ ਦੀ ਵਾਈਫ ਕਿਤੇ ਸੁਣਦੀ ਆ, ਤੇ ਵਾਈਫ ਨੂੰ ਮੈਂ ਉਹਨਾਂ ਨੂੰ ਬੋਲਦੀ ਹਾਂ, ਆਪਣਾ ਹਸਬੈਂਡ ਹੈ ਜੀ, ਉਹ ਕੁੜੀ ਨੇ ਵੀ ਇਹੀ ਗੱਲ ਬੋਲੀ ਸੀਗੀ ਕਿ ਆਪਣੀ ਵਾਈਫ ਨਾਲ ਲੜ ਰਹੇ, ਉਹ ਤਾਂ ਤੁਹਾਡੇ ਹੱਕ ਦੇ ਵਿੱਚ ਖੜੀ ਆ, ਜੇ ਇਸ ਕੁੜੀ ਦੇ ਬਾਰੇ ਤੁਸੀਂ ਗਲਤ ਮਲਤ ਕਿਸੇ ਮੁੰਡੇ ਤੋਂ ਬੁਲਵਾਈ ਜਾਂਦੇ ਹੋ, ਕਿਉਂਕਿ ਕੱਲ੍ਹ ਮੈਨੂੰ ਮੁੰਡੇ ਨੇ ਕਿਹਾ ਕਿ ਮੈਨੂੰ ਭਾਬੀ ਦਾ ਫੋਨ ਆਇਆ ਸੀ, ਮੈਂ ਤਾਂ ਕਰਕੇ ਆਹ ਚੀਜ਼ਾਂ ਕਰ ਰਿਹਾ ਸੀਗਾ, ਜਿਹੜਾ ਮੋਹਾਲੀ ਤੋਂ ਇਹ ਚੀਜ਼ਾਂ ਕਰ ਰਿਹਾ ਆ, ਉਹਨੇ ਇਹ ਬੋਲਿਆ ਕਿ ਮੈਨੂੰ ਭਾਬੀ ਨੇ ਕਿਹਾ ਮੈਂ ਤਾਂ ਕਰਕੇ ਕਰ ਰਿਹਾ ਸੀ। ਹੁਣ ਤੁਸੀਂ ਆਪ ਦੱਸੋ ਕਿ ਤੁਸੀਂ ਆਪ ਇੱਕ ਔਰਤ ਹੋ, ਉਹ ਕੁੜੀ ਨੇ ਬੋਲਿਆ ਕਿ ਤੂੰ ਆਪਦੀ ਵਾਈਫ ਨਾਲ ਲੋਇਲ ਰਹੇ, ਉਹਨੇ ਹੁਣ ਵੀ ਮੈਨੂੰ ਕੱਲ੍ਹ ਵੀ ਉਹਨੇ ਕਿਹਾ, ਕਹਿੰਦੀ ਦੀਦੀ ਉਹ ਆਪਦੀ ਵਾਈਫ ਨਾਲ ਲੋਇਲ ਰਹਿੰਦਾ, ਮਾਫ਼ੀ ਮੰਗਦਾ, ਠੀਕ ਆ, ਮੈਨੂੰ ਫਿਰ ਪੈਸੇ ਵੀ ਨਹੀਂ ਚਾਹੀਦੇ, ਮੈਂ ਬਸ ਇਹ ਚਾਹੁੰਦੀ ਹਾਂ ਕਿ ਉਹ ਸਹੀ ਬਣ ਕੇ ਰਵੇ, ਇਦੂ ਵੱਧ ਹੋਰ ਕੀ ਕਰ ਲਵੇ ਉਹ, ਜੇ ਫਿਰ ਵੀ ਤੁਹਾਨੂੰ ਕੁੜੀ ਗਲਤ ਲੱਗਦੀ ਆ ਤਾਂ ਲਾਹਣਾ ਤਾਂ ਤੁਹਾਡੇ ਵਰਗਿਆਂ 'ਤੇ। ਸਤਿ ਸ਼੍ਰੀ ਅਕਾਲ।